ਦੋਸਤੋ ਨਜ਼ਮ ਹਾਜ਼ਰ ਕੇ ਜਾਗਦੀ ਹੈ ਮਾਜੇ ਸੌ ਗਈ ਹੈ ਤਰਤ ਸਾਰੀ ਰੁਕ ਗਏ ਦਰਿਆ ਦੇ ਪਾਣੀ ਬਾਤ ਹੋ ਗਈ ਬੇਹੰਗਾਰਾ ਦੂਰ ਜੇ ਕਿਧਰੇ ਤੇ ਟੀਰੀ ਬੋਲਦੀ ਹੈ ਚੁੱਪ ਹੈ ਗਲੀਆਂ ਚ ਪਸਰੀ ਬੰਦਿਆਂ ਦੀ ਪੈਰ ਚਾਪ ਜਾਗਦੀ ਹੈ ਮਾਜੇ ਪਾਂਡਾ ਟੀਂਡਾ ਸਾਂਭ ਸੁੰਬਰ ਕੇ ਦੁੱਧ ਨੂੰ ਜਾਗ ਲਾ ਕੇ ਛਕਾਲੇ ਹਿੱਟ ਤੜਾਈ ਹੈ ਬਿੱਲੀ ਕੁੱਤੇ ਤੋਂ ਡਰਦੀ ਮਾਰੀ ਪੀ ਨਾ ਜਾਣ ਕੇ ਤੇ ਇਹ ਜਾਨਵਰ ਲਾਲਟਨ ਦੇ ਚਾਨਣ ਵਿੱਚ ਪਤਾ ਨਹੀਂ ਕੀ ਕੁਝ ਵੇਖਦੀ ਹੈ ਕਿਤਾਬਾਂ ਦੇ ਪੰਨਿਆਂ 'ਚੋਂ ਸ਼ਾਇਦ ਪੁੱਤਰ ਦੀ ਭਾਗ ਰੇਖਾ ਧੀ ਦੇ ਅਗਲੇ ਘਰਦਨ ਰਕਸ਼ਾ ਪੇਕਿਆਂ ਦੀ ਸੁਖ 사ੰਦ ਸੌਰੇ ਘਰ ਦੀ ਖੁਸ਼ਹਾਲੀ ਦੇ ਵੇਰਵੇ ਪਤਾ ਨਹੀਂ ਕੀ ਕੁਝ ਵੇਖਦੀ ਹੈ ਅਨਪੜ੍ਹ ਹੋ ਕੇ ਵੀ ਕਿੰਨਾ ਕੁਝ ਪੜੀ ਜਾਂਦੀ ਹੈ ਐਨਕ ਵਿੱਚੋਂ ਦੀ ਸਗਲ ਸੰਸਾਰ ਨਾਲ ਰਿਸ਼ਤਾ ਜੋੜਦੀ ਪੈਨਸਲ ਨਾਲ ਲੱਗੇ ਨਿਸ਼ਾਨਾਂ ਨੂੰ ਗਉ ਨਾਲ ਬਾਤ ਚ ਦੀ ਪੜੇ ਹੋਏ ਨੂੰ ਪੁਣ ਦੀ ਸ਼ਾਨ ਦੀ ਜਾਗਦੀ ਹੈ ਮਾਜੇ ਦਾਦੀ ਬਣ ਕੇ ਵੀ ਜਾਗਦੀ ਹੈ ਮਾਜੇ ਅੰਬਰ 'ਚ ਨਹੀਂ ਵੇਖਦੀ ਤਾਰੇ ਅੱਖਰਾਂ 'ਚੋਂ ਅੱਖ ਦੇ ਤਾਰਿਆਂ ਦੇ ਸਤਾਰੇ ਪਛਾਣਦੀ ਹੈ ਜਾਗਦੀ ਹੈ ਮਾਂ ਜੇ ਜਿਹੜੇ ਘਰੀ ਮਾਵਾਂ ਸੌਂ ਜਾਂਦੀਆਂ ਉੱਥੇ ਘਰਾਂ ਨੂੰ ਜਗਾਉਣ ਵਾਲਾ ਕੋਈ ਨਹੀਂ ਹੁੰਦਾ ਰੱਬ ਵੀ ਨਹੀਂ ਮਾਂ ਵੱਡਸਰਾ ਰੱਬ ਹੈ ਤਰਤੀ ਜਿੱਡਾ ਜੇਰਾ ਅੰਬਰ ਜਿੱਡੀ ਅੱਖ ਸਮੁੰਦਰ ਤੋਂ ਡੂੰਗੀ ਨੀਂਜ ਪੌਣਾ ਤੋਂ ਤੇਜ ਉਡਾਰੀ ਬਾਗ ਹੈ ਚੰਦਰੁੱਖਾਂ ਦਾ ਮਹਿਕਵੰਤਾ ਬਹਾਰ ਇਹ ਮਾਂ ਹੀ ਹੈ ਤਰਤਵਾਂ ਦੇ ਸਭ ਦੇ ਪਰਦੇ ਕੱਜ ਦੀ ਰੋਂਦੇ ਨੂੰ ਚੁੱਪ ਕਰਾਉਂਦੀ ਥਾਂ ਸਿਰ ਬਿਠਾਉਂਦੀ ਕੁਝ ਨਹੀਂ ਮੰਗਦੀ ਆਪਣੇ ਮੂੰਹੋਂ ਆਪਣੇ ਆਪ ਲਈ ਜਦ ਤੱਕ ਮਾਂ ਜਾਗਦੀ ਹੈ ਲਾਲਟਣ ਵੀ ਬੁਝਣ ਨਹੀਂ ਦਿੰਦੀ ਪੁੱਤਰ ਧੀਆਂ ਦੇ ਸਗਲ ਸੰਸਾਰ ਲਈ ਜਾਗਦੀ ਹੈ ਮਾਂ ਆਜੇ ਜਾਗਦੀ ਹੈ ਮਾਂ